ਮੈਂ ਆਨੀ ਆ ਬਾਜ਼ਾਰ ਜਾਣਾ ਸੀ ਮੈਂ ਜਾ ਕੇ ਬਾਜ਼ਾਰ ਕੀ ਲੈ ਕੇ ਆਉਣਾ ਤੈ ਛੋਟੀ ਬੇਟੀ ਦੇ ਕੱਪੜੇ ਉਰੇ ਆ ਹਾਂਜੀ ਵੱਡੀ ਵਾਲੇ ਕੱਪੜੇ ਕਿੱਥੇ ਚਲੇ ਗਏ ਇਹ ਤਾਂ ਪੁਰਾਣੇ ਹੋ ਗਏ ਨਾ ਪੁਰਾਣੇ ਕਿਵੇਂ ਹੋ ਗਏ ਮੰਮੀ ਛੋਟੀ ਬੇਟੀ ਦੇ ਨਾ ਕੱਪੜੇ ਖਰਾਬ ਹੋ ਗਏ ਨਾ ਬੱਚਾ ਵੱਧ ਰਿਹਾ ਤਾਂ ਮੈਨੇ ਕਿਹਾ ਤੁਸੀਂ ਨਵੇਂ ਲਿਆ ਵਾ ਕਿਉਂ ਕੱਪੜੇ ਕਾਹਦੇ ਲਈ ਲਿਆਉਣੇ ਵੱਡੀ ਵਾਲੇ ਪਾ ਸੀ ਵੱਡੀ ਵਾਲੇ ਹਾਂ ਉਹ ਤਾਂ ਪੁਰਾਣੇ ਹੋ ਗਏ ਕੌਣ ਪਾਉਂਦਾ ਵੱਡੇ ਵਾਲੇ ਕੱਪੜੇ ਬੱਚਿਆਂ ਦੇ ਅਸੀਂ ਵੱਡਿਆਂ ਦੇ ਕੱਪੜੇ ਛੋਟਿਆਂ ਦੇ ਪਾਉਂਦੇ ਹੁੰਦੇ ਸੀ ਓਕਣੇ ਸੁਣ ਲੈ ਦਾਦੀ ਕੀ ਕਹਿੰਦੀ ਆ ਸਾਰੇ ਕੱਪੜੇ ਤੂੰ ਮੇਰੇ ਹੀ ਪਾਉਣੀ ਆ ਸਾਰੀ ਨਵੀਂ ਚੀਜ਼ ਤੈਨੂੰ ਲਾ ਕੇ ਦਿੰਦੇ ਆ ਵੱਡਿਆਂ ਦੀਆਂ ਕਿਤਾਬਾਂ ਛੋਟਿਆਂ ਨੂੰ ਦਿੰਦੇ ਹੁੰਦੇ ਸੀ ਛੋਟਿਆਂ ਲਈ ਤਾਂ ਕੋਈ ਚੀਜ਼ ਨਹੀਂ ਸੀ ਖਰੀਦਦੇ ਹੁੰਦੇ ਸਾਰੀਆਂ ਬੜੇ ਵਾਲੀਆਂ ਕੰਮ ਆ ਜਾਂਦੀਆਂ ਹੁੰਦੀਆਂ ਸੀ ਤਾਂ ਤੁਹਾਡਾ ਹੀ ਨਵਾਂ ਕੰਮ ਆ ਵੀ ਛੋਟੀ ਨੂੰ ਕੱਪੜੇ ਲੈਣ ਤੋਂ ਅਰਪੋ ਪ੍ਰੈਸ ਕਰ ਪਾ ਦੇ ਉਹਨੂੰ ਕੀ ਪਤਾ ਵੀ ਨਵੇਂ ਅੱਖ ਪੁਰਾਣੇ ਆ ਤੈਨੂੰ ਕੁਝ ਨਹੀਂ ਪਤਾ ਜ਼ਿਆਦਾ ਨਾ ਹੱਸੋ ਓਕੇ ਲੋਕਾਂ ਨੂੰ ਤਾਂ ਪਤਾ ਹੈ ਦੇਖੇ ਹੋਏ ਨੇ ਲੋਕ ਤਾਂ ਸਾਰੇ ਹੀ ਐਵੇਂ ਕਰਦੇ ਹੁੰਦੇ ਸੀ ਲੋਕ ਕੀ ਕਹਿਣਗੇ ਆਪਾਂ ਆਪਣਾ ਘਰ ਦੇਖਣਾ ਪਰ ਲੋਕ ਤਾਂ ਨਹੀਂ ਦੇਖਣੇ ਅੱਗੇ ਲੋਕ ਸਿਆਣੇ ਇਹੀ ਕਹਿੰਦੇ ਹੁੰਦੇ ਸੀ ਵੀ ਸ਼ੁਕਰ ਆ ਦੋ ਜਵਾਕ ਹੋ ਗਏ ਕੱਪੜੇ ਨਹੀਂ ਛੋਟੇ ਨੂੰ ਲੈਣੇ ਪੈਣਗੇ ਵੱਡੇ ਵਾਲੀ ਆ ਜਾਣਗੇ ਪੁਰਾਣੇ ਬੱਚਾ ਅੱਛਾ ਨਹੀਂ ਲੱਗਦਾ ਅੱਛਾ ਕਿਉਂ ਨਹੀਂ ਲੱਗੂ ਚਾਹੇ ਮਿੱਟੀ ਦੇ ਮਟੁੰਨ ਨੂੰ ਸ਼ਿੰਗਾਰ ਲਾ ਉਹ ਤਾਂ ਆਪਣੇ ਹੱਥ ਹੁੰਦੇ ਨੇ ਸਾਰੇ ਕੱਪੜੇ ਪੁਰਾਣੇ ਆ ਹਾਂ ਥੈਂਕਸ ਕਰਿਆ ਕਰ ਮੇਰਾ ਐਵੇਂ ਨਾ ਘਰ ਬਰਬਾਦ ਕਰਿਆ ਕਰੋ ਨਿੱਕੀਆਂ ਨਿੱਕੀਆਂ ਚੀਜ਼ਾਂ ਲੈਣ 'ਤੇ ਉਹ ਗਰੇ ਟੇਚੀ ਲੱਗੇ ਭਰੇ ਪਏ ਨੇ ਉਹੀ ਪਾ ਉਹਨਾਂ ਨੇ ਬੜੀ ਨੂੰ ਲੈ ਨਹੀਂ ਜਾਂ ਲੈਣਾ ਹੋਊਗਾ ਹੁਣ ਨਹੀਂ ਤੇਰੇ ਨਵੇਂ ਕੱਪੜੇ ਆਉਂਦੇ ਗੁੱਸਾ ਨਾ ਚੜਾ ਤੂੰ ਮੈਨੂੰ ਤੈਨੂੰ ਮੇਰਾ ਪਤਾ ਨਹੀਂਗਾ ਨਵਾਂ ਹੀ ਰਿਵਾਜ਼ ਤੋਰ ਤਾ ਵੀ ਕੱਪੜੇ ਲੈ ਲਓ ਦੋਹਾਂ ਨੂੰ ਵੱਡੀ ਦੇ ਲਵੋ ਛੋਟੀ ਦਾ ਕੰਮ ਸਰ ਜਾਣਾ ਨਾਲ ਇਹੋ ਜਿਹਾ ਕੰਮ ਨਾ ਤੋਰਿਆ ਕਰੋ ਦਿਮਾਗ 'ਤੇ ਕੰਮ ਲੈ ਜ਼ਿਆਦਾ ਆਏ ਹੋਏ ਨੇ ਉਹਨਾਂ ਦੇ ਅਕਾਊਂਟ 'ਚ ਜਮ੍ਹਾਂ ਕਰਦੇ ਪੈਸੇ ਤੂੰ ਜ਼ਿਆਦਾ ਨਹੀਂ ਬੋਲਣ ਲੱਗ ਗਈ ਹੁਣ ਕਰ ਜਾ ਮੈਂ ਦੱਸਦੀ ਆ ਮੰਮੀ ਬੱਚਿਆਂ ਨੂੰ ਨਹੀਂ ਬੁਰਾ ਲੱਗੂਗਾ ਕਿ ਮੇਰੇ ਪੁਰਾਣੇ ਕੱਪੜੇ ਪਾਤੇ ਜਵਾਕਾਂ ਦੇ ਕੱਪੜੇ ਬੋਲਦੇ ਨੇ ਉਹਨਾਂ ਨੂੰ ਕੀ ਪਤਾ ਵੀ ਨਵੇਂ ਅੱਖ ਪੁਰਾਣੇ ਆ ਪ੍ਰੈਸ ਕਰਕੇ ਅੰਦਰੋਂ ਲਿਆ ਕੇ ਸੈਂਟ ਜਿਹਾ ਛਿੜਕ ਕੇ ਕਹਿ ਲਿਆ ਪੁੱਤ ਮੈਂ ਤੇਰੇ ਲਈ ਸੂਟ ਲੈ ਕੇ ਆਈ ਹਾਂ ਬੱਚਾ ਤੂੰ ਵੀ ਖੁਸ਼ ਹੋ ਜਾਂਦਾ ਹੁੰਦਾ ਤੂੰ ਹੀ ਨਹੀਂ ਕਰੀ ਜਾਂਦਾ ਗਾ ਜਬੜੀਆ ਸਲਵਾਰ ਪਾੜ ਜਾਣੀ ਗੋਡਿਆਂ ਤੋਂ ਤਾਹਾਂ ਤੋਂ ਪੱਟਾਂ ਤੋਂ ਲੀਰ ਕੱਢਣੀ ਗੋਡੇ 'ਤੇ ਲਾ ਲੈਣੀ ਟਾਕੀਆਂ ਲਾ ਲਾ ਵੀ ਟਾਈਮ ਕੱਢਿਆ ਮੈਂ ਤੇ ਨਵੇਂ ਕੱਪੜੇ ਲੈ ਕੇ ਲੂੰਗੀ ਤੈਨੂੰ ਮੇਰਾ ਪਤਾ ਨੀਗਾ ਮੰਮੀ ਨਵਦੀਪ ਚ ਦਾਦੀ ਆ ਗਈ ਓਕੇ ਚਲ ਵਾ ਤੂੰ ਕੱਪੜੇ ਲੈਣੇ ਆ ਕੱਪੜੇ ਲੈਣੇ ਬੁੱਥਾ